मैं 1 मिनट आ देखो ये वाला वर्क कर रहे हैं ना ਆਪਾਂ ਜਿਹੜਾ ਧਾਗਾ ਆਪਣਾ ਇਹ ਨੀਚੇ ਹੀ ਆਪਾਂ ਰੱਖਣਾ ਵਾ ਪਹਿਲਾਂ ਇਧਰੋਂ ਕਰ ਲਿਆ ਇਹਦੇ ਵਿੱਚੋਂ ਚੇਨ ਚੋਂ ਲੈ ਲਿਆ ਨਾ ਹਾਂ ਹੁਣ ਆਹ ਵਾਲੀ ਜਿਹੜੀ ਚੇਨ ਆ ਦੇਖੋ ਇੱਥੇ ਆਪਾਂ ਨੂੰ ਦਿਸ ਰਹੀ ਆ ਨਾ ਇਹ ਇਹਦੇ ਵਿੱਚ ਜੀ ਧਾਗਾ ਇਸ ਤਰ੍ਹਾਂ ਖਿੱਚ ਲੈ ਲਿਆ ਇਹ ਔਰ ਜਿਹੜੀ ਆਪਣੀ ਚੇਨ ਆ ਇਹਦੇ ਵਿੱਚ ਜੀ ਸਿੱਧਾ ਇਸ ਤਰ੍ਹਾਂ ਲੈ ਲੈਣਾ ਵਾ ਫਿਰ ਇੱਧਰ ਵਾਲੀ ਚੇਨ ਦੇ ਵਿੱਚੋਂ ਆਪਾਂ ਲੈਣਾ ਵਾ ਇਹ ਆਹ ਚੇਨ ਦੇ ਵਿੱਚੋਂ ਇਸ ਤਰ੍ਹਾਂ ਲੈਣਾ ਇਸ ਤਰ੍ਹਾਂ ਇਹ ਸਾਰਾ ਵਰਕ ਆਪਣਾ ਇਹ ਜੁਆਇਨਿੰਗ ਦਾ ਹੈਗਾ ਇਹ 2-3 ਤਰੀਕੇ ਨੇ ਤੁਸੀਂ ਕੋਈ ਵੀ ਤਰੀਕਾ ਜਿਹੜਾ ਕਰਨਾ ਹੋਵੇ ਤਾਂ ਮੇਰੇ ਚੈਨਲ ਤੇ ਜਾ ਕੇ ਤੁਸੀਂ ਵੀਡੀਓ ਦੇਖ ਲਿਓ